मैं तुम्हें दसना चाहूँगा कि जिहड़ी इह चाह आपां देण जा रहे इक कार्ड क्रिएट करन जा रहे हैं। सो जे तुसीं स्टोरीज ऑफ फोटोग्राफी दे नाम लैके मेरी वाली चाह ते आंदे हो तो तुहानूं पहली चाह बिल्कुल फ्री है, बिल्कुल ते बिल्कुल फ्री है। और सर इहदे विच साडी ना इक ऑफर वी चल रही है जिहदा आपां वेडनेसडे बाय वन गैट वन पिज़्ज़ा फ्री दे रहे हैं। और एक तुम चीज़ दिखाना इतने ते वर्गे पर जो मतलब चाह पी के जाते उन्हों का प्यार आ वो साफ इतने नज़र आ रहा है। जेडे कॉमेंट्स ने लोग अपने इतने लिख के गए हुए हैं, फीडबैक बड़े सोहने सोहने हैड अ फिनोमिनल एक्सपीरियंस बेस्ट विशेज। क्या बात है, क्या बात है। हाँ जी जी सर, मेरे वाली चाह दो सर। लो सर तुहाडे वाली चाह। क्या बात है, तैयार भी करती है सर। एक मिनट रेडी। क्या सर वही सर। हेलो गाइस, गिद्दर बच्चा हियर फ्रॉम द स्टोरीज ऑफ फोटोग्राफी। अज मैं आया हाँ द परफेक्ट बाइट तो तुम देख ही रहो कि मेरे हाथ चंगी चाह तो पंजाबी चाह के ऑलरेडी बड़े शौकीन होंगे आ। सो अज आप आए हैं चाह पीन स्पैशली तो वह भी मेरी वाली चाय पे। सो भाजी ने स्टार्टअप किया है, प्रोजेक्ट बहुत घेंट प्रोजेक्ट है। नियर अबाउट 8-9 तरह दियाँ चाह आ। चाह की जी स्क्रीनिंग देख सकते हो, बड़े तरह की चाह आ, रोज़ चाह, केसर, चॉकलेट, एवरीथिंग तुम अवेलेबल होगी। चाह के बड़े ज़्यादा फ्लेवर है, तो चलो आओ चैक करते हैं किदा बनती। मेनली गल हैगी कि वेखना कि चाह बनती किदा है, इन्नी टेस्टी जी मैं पी रहा बनती किदा है। चलो वेखिए टेस्ट करो। चलो आओ स्टार्ट करते हैं, देखते हैं किदा बनती है चाह। लेट्स गो, आ जाओ। क्या बात है, पहला तो भाई पान लगे दुध, वह भी अमूल का रेड पैकेट। दूजे नहीं यूज करते ना भाई? नहीं जी नहीं सर, रेड पैकेट यूज करीदा, अमूल का दुध। ओके, दूसरा कुछ नहीं। और ये असं पानी जोड़ा है बिल्कुल भी नहीं पाते, सिर्फ तो सिर्फ दुध ही चाह पाते। हाँ जी, ये साड़ी स्पेशल पत्ती है जी, केसर केसर फ्लेवर पा रहे हैं जी। जी केसर चाह है और बहुत ही वधिया, तुहानू इहदा टेस्ट आएगा। तो ये असं पावे चीनी। ठीक है, बड़ी सिंपल जी रेसिपी है बट बड़ी कैंट रेसिपी है। तो हूँ असं करा बॉइल। सो ये साडा जिहड़ा आ फस्ट बॉइल हो गया। ओके, ये करन तो बाद आपां इहनूं 2 मिनट रख दिंदे आ फिर। अच्छा, हाँ जी ठीक है। 2 मिनट तो बाद, 2 मिनट तक इहदे विच जिहड़ी साडी पत्ती आ उह अपना फ्लेवर है जिहड़ा उहने छड्डणा हुंदा है। हाँ जी, मिक्स हो जाएगी। ओके ओके, तो उस तो बाद फिर असीं थोड़ा इहनूं हल्के स्टीम दे उत्ते बॉइल करांगे। दोबारा बॉइल करो? हाँ जी, दोबारा बॉइल करांगे। ठीक है ठीक है। तो फिर ਅਸੀਂ ਤੁਹਾਨੂੰ ਜਿਹੜਾ ਆ ਉਹ ਕੁੱਲਰ ਚ ਤਾਂ ਸਵਾਦ ਬੜਾ ਜ਼ਿਆਦਾ ਆਉਂਦਾ। ਬਿਲਕੁਲ ਬਿਲਕੁਲ ਸਰ। ਸੋ ਇੱਕ ਵਾਰੀ ਦੁਬਾਰਾ ਬੋਇਲ ਕਰਨ ਤੋਂ ਬਾਅਦ ਫਿਰ ਆਪਾਂ ਟਰਾਈ ਕਰਾਂਗੇ ਕਿ ਕਿੱਦਾਂ ਦੀ ਬਣੀ ਹੈ ਚਾਹ। ਜੀ ਬਿਲਕੁਲ ਠੀਕ ਹੈ। ਸੋ ਬੋਇਲ ਹੋ ਕੇ 2 ਮਿੰਟ ਰੱਖਣ ਤੋਂ ਬਾਅਦ ਆਪਾਂ ਇਹਨੂੰ ਕਰ ਰਹੇ ਹਾਂ ਦੁਬਾਰਾ ਬੋਇਲ। ਜੀ ਸਰ। ਸੋ ਹਲਕੀ ਹਲਕੀ ਸਟੀਮ ਦੇ ਉੱਪਰ ਆਪਾਂ ਇਹਨੂੰ ਜਿਹੜਾ ਆ ਠੀਕ ਹੈ ਬੋਇਲ ਕਰਾਂਗੇ। ਓਕੇ, ਤਾਂ ਕਿ ਚਾਹ ਜਿਹੜੀ ਆ ਰਿੱਝ ਸਕੇ। ਠੀਕ ਹੈ ਠੀਕ ਹੈ ਜੀ। ਉਹ ਮਤਲਬ ਗਾਣਾ ਤੁਸੀਂ ਸਹੀ ਕਰ ਲਓਗੇ ਨਾ, ਚਾਹ ਮਿਲ ਗਈ ਜਿਹਦੇ 'ਚ ਕਮਲੀ। ਬਿਲਕੁਲ ਜੀ ਬਿਲਕੁਲ। ਭਾਈ ਨੇ ਗਾਣੇ ਵੀ ਸੁਣੇ ਪੰਜਾਬੀ ਪੂਰੇ, ਪੰਜਾਬ 'ਚ ਰਹਿੰਦੇ ਪਰ ਪੰਜਾਬੀ ਬੰਦੇ, ਤੁਹਾਨੂੰ ਪਤਾ ਗਾਣੇ ਤੋਂ ਬਿਨਾਂ ਕਿੱਥੇ ਰਹਿ ਸਕਦੇ। ਇਹਨਾਂ ਨੇ ਚਾਹ ਨੂੰ ਪੂਰੀ ਰਿੱਝ ਰਿੱਝ ਕੇ ਕਮਲੀ ਕਰ ਦੇਣਾ। ਇਸ ਤੋਂ ਬਾਅਦ ਵੀ ਭਾਈ ਆਪਾਂ ਇਹਨੂੰ ਵੇਟ ਕਰਨੀ ਹੈ ਚਾਹ ਕਮ ਮਤਲਬ? ਨਹੀਂ ਸਰ, ਬਸ ਇੱਥੇ ਮਤਲਬ ਆਪਾਂ 2 ਕੁ ਮਿੰਟ 1.5 ਮਿੰਟ ਜਿਹੜਾ ਉਹਨੂੰ ਰਿੰਨਣਾ ਹੁੰਦਾ ਹੈ। ਉਸ ਤੋਂ ਬਾਅਦ ਨਾਲ ਹੀ ਆਪਾਂ ਤੁਹਾਨੂੰ ਕੁੱਲੜ ਕੱਪ ਦੇ ਵਿੱਚ ਜਿਹੜਾ ਸਾਡਾ ਸਪੈਸ਼ਲ ਹੈ ਉਹ ਚਾਹ ਆਪਾਂ ਤੁਹਾਨੂੰ ਸਰਵ ਕਰਾਂਗੇ। ਠੀਕ ਹੈ ਠੀਕ ਹੈ ਠੀਕ ਹੈ ਭਾਜੀ। ਓਕੇ ਜੀ ਠੀਕ ਹੈ ਭਾਜੀ, ਹੋ ਗਈ ਚਾਹ? ਜੀ ਸਰ, ਚਾਹ ਰੈਡੀ ਹੈ ਬਿਲਕੁਲ। ਚਾਹ ਰੈਡੀ ਰੈਡੀ ਹੈ ਜੀ। ਸੋ ਹੁਣ ਤੁਹਾਨੂੰ ਅਸੀਂ ਪਿਆਵਾਂਗੇ, ਟੇਸਟ ਕਰਾਵਾਂਗੇ। ਕਿਆ ਬਾਤ ਹੈ, ਇਹ ਨਵਾਉਂਦੇ ਭਾਜੀ ਇਹਨਾਂ ਪਹਿਲਾਂ? ਇਹ ਸਰ ਅਸਲ 'ਚ ਕੁੱਲੜ ਆ, ਮਿੱਟੀ ਠੰਡੀ ਹੋ ਜਾਂਦੀ ਹੈ, ਸੋ ਸਟੀਮ ਦੇ ਕੇ ਇਹਨੂੰ ਇੱਕ ਤਾਂ ਥੋੜ੍ਹਾ ਜਿਹਾ ਗਰਮ ਕਰ ਲਈਦਾ। ਠੀਕ ਹੈ ਠੀਕ ਹੈ, ਤਾਂ ਕਿ ਚਾਹ ਜਿਹੜੀ ਹੈ ਤੁਹਾਡੀ ਗਰਮ ਹੀ ਰਹੇ। ਓਕੇ ਓਕੇ। ਲਾਸਟ ਟਾਈਮ ਜਿਹੜਾ ਆਪਾਂ ਕੱਪਾਂ 'ਚ ਪਾ ਰਹੇ ਜਿਹੜਾ ਲਾਸਟ ਪ੍ਰੋਸੈਸ ਆ ਸਰ, ਆ ਚਾਹ ਤੁਸੀਂ ਦੇਖੋਗੇ ਕਿ ਮਤਲਬ ਦੇਖਣ 'ਚ ਸਾਨੂੰ ਪਤਾ ਲੱਗ ਰਿਹਾ ਕਿ ਚਾਹ ਕਿੰਨੀ ਵਧੀਆ ਬਣੀ ਹੋਊਗੀ। ਬਿਲਕੁਲ ਬਿਲਕੁਲ ਬਿਲਕੁਲ, ਅੱਛਾ ਇਹਦਾ ਟੇਸਟ ਆ, ਟੇਸਟ ਆ ਉਹ ਹੀ ਦੇਖਣ 'ਚ ਲੱਗ ਰਿਹਾ। ਚਾਹ ਤੇ ਹੋ ਗਈ ਤਿਆਰ ਜੀ, ਹੁਣ ਇਹ ਅਸੀਂ ਤੁਹਾਨੂੰ ਟੇਸਟ ਕਰਾਵਾਂਗੇ ਕੇਸਰ ਵਾਲੀ ਚਾਹ। ਠੀਕ ਹੈ ਜੀ ਠੀਕ ਜੀ ਸਰ, ਕੀ ਬਾਤ, ਲਓ ਫਿਰ ਕਰੋ ਟੇਸਟ। ਓਕੇ ਚਲੋ ਕਰਦੇ ਹਾਂ ਇਹਨੂੰ ਟੇਸਟ, ਕੇਸਰ ਵਾਲੀ ਚਾਹ ਲਾਸਟ। ਸਰ ਤੁਹਾਡੇ ਲਈ ਵੀ ਸਪੈਸ਼ਲ ਕੇਸਰ ਵਾਲੀ। ਠੀਕ ਹੈ, ਸਾਡੀ ਆਡੀਅੰਸ ਵਾਸਤੇ ਵੀ। ਜੀ ਸਰ ਠੀਕ ਹੈ। ਔਰ ਹਾਂ, ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜੀ ਇਹ ਚਾਹ ਆਪਾਂ ਦੇਣ ਜਾ ਰਹੇ ਇੱਕ ਕਾਰਡ ਕ੍ਰੀਏਟ ਕਰਨ ਜਾ ਰਹੇ ਹਾਂ। ਸੋ ਜੇ ਤੁਸੀਂ ਸਟੋਰੀਜ਼ ਆਫ ਫੋਟੋਗ੍ਰਾਫੀ ਦੇ ਨਾਮ ਲੈ ਕੇ ਮੇਰੀ ਵਾਲੀ ਚਾਹ 'ਤੇ ਆਉਂਦੇ ਹੋ ਤਾਂ ਤੁਹਾਨੂੰ ਪਹਿਲੀ ਚਾਹ ਬਿਲਕੁਲ ਫ੍ਰੀ ਹੈ, ਬਿਲਕੁਲ ਤੋਂ ਬਿਲਕੁਲ ਫ੍ਰੀ ਹੈ। ਜੀ ਬਿਲਕੁਲ ਸਰ, ਜਲਦੀ ਵਿਜ਼ਿਟ ਕਰੋ। ਅਤੇ ਕਿੰਨੇ ਕੁ ਵਜੇ ਮਤਲਬ ਕਿ ਆਪਾਂ ਓਪਨ ਕਰ ਦਿੰਦੇ ਹਾਂ ਭਾਈ?
ਤੇ ਸਰ ਆਪਾਂ ਸਵੇਰੇ 7 ਵਜੇ ਓਪਨ ਹੈ ਸਾਡਾ ਹੋ ਜਾਂਦਾ ਬਿਲਕੁਲ ਉੱਚੀ ਬੋਲੇ ਤੇ ਮਤਲਬ 7:15 ਤੇ ਤੁਸੀਂ ਆ ਕੇ ਚਾਹ ਪੀ ਸਕਦੇ ਹੋ ਇੱਥੇ ਸਾਡਾ ਰੈਡੀ ਹੁੰਦਾ ਹੈ ਬਿਲਕੁਲ ਹਾਂਜੀ 7:15 ਕਿੰਨੀ ਦੇਰ ਹੋ ਗਈ ਆਪਾਂ ਸਟਾਰਟ ਕੀਤੇ ਆ ਇਹ ਸਰ ਆਪਾਂ ਨੂੰ ਕੋਈ ਮਤਲਬ 20 ਦਿਨ ਹੋ ਚੱਲੇ ਨੇ ਅੱਛਾ ਹਾਂਜੀ ਹਾਂਜੀ चलो आओ टेस्ट कर दें रहा नहीं जा रहा चलो जल्दी जल्दी सर सर्व कर दो और ये सर साडा 100% जड़ा है आटा बेस पिज़्ज़ा है ओके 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 और फ्रेश आटा जड़ा आपा यूज करते हैं ठीक है ताजी साडी जड़ी ये दो बनती है और मतलब बहुत ही बढ़िया तनु टेस्ट आएगा आटा पिज़्ज़ा मार्केट से बहुत कट है बहुत कट है सर मैं पहली बारी टेस्ट कर रहे हैं जी जी आटा पिज़्ज़ा करने में टेस्ट देख रहे हैं कितना है एकदम कैट बढ़िया लग रहा है सोचा नहीं कि आटा पिज़्ज़ा भी इतना टेस्टी हो सकता ਬਿਲਕੁਲ ਸਰ ਵਧੀਆ ਟੇਸਟ ਦੇਵਾਂਗੇ ਅਸੀਂ ਤੁਹਾਨੂੰ ਮਤਲਬ ਤੁਹਾਨੂੰ ਬਹੁਤਾ ਫਰਕ ਨਹੀਂ ਮਹਿਸੂਸ ਹੋਇਆ ਸਿਰਫ ਤੇ ਸਿਰਫ ਪਰਫੈਕਟ ਬਾਈਟ ਤੇ ਨਾਲ ਹੀ ਲੈ ਸਕਦੇ ਹੋ ਮੇਰੇ ਵਾਲੀ ਚਾਹ ਸਪੈਸ਼ਲ ਉਹ ਵੀ ਤੁਹਾਡੇ ਕਹਿਣ ਤੇ ਬਿਲਕੁਲ ਸਹੀ ਠੀਕ ਜੀ ਸਰ ਹਾਂਜੀ ਤੇ ਇਹਨੂੰ ਲਾਈਕ ਮੈਦੇ ਨੂੰ ਜ਼ਿਆਦਾ ਟਾਈਮ ਲੱਗਦਾ ਜਾਂ ਘੱਟ ਟਾਈਮ ਲੱਗਦਾ ਸੇਮ ਟਾਈਮ ਹੀ ਲੱਗਦਾ ਸਰ ਸਿਮਿਲਰ ਤਾਂ ਬਹੁਤ ਵਧੀਆ ਸਿਮਿਲਰ ਟਾਈਮ ਦੇ ਵਿੱਚ ਆਟਾ ਪੀਜ਼ਾ ਤਿਆਰ ਹੋ ਰਿਹਾ ਕੀ ਆਪ ਉਹ ਸਰ ਇਹਦੇ ਵਿੱਚ ਸਾਡੀ ਨਾ ਇੱਕ ਆਫਰ ਵੀ ਚੱਲ ਰਹੀ ਹੈ ਜਿੱਦਾਂ ਆਪਾਂ ਵੈਡਨਸਡੇ ਬਾਈ 1 ਗੈਟ 1 ਪੀਜ਼ਾ ਫ੍ਰੀ ਦੇ ਰਹੇ ਹਾਂ ਸੋ ਉਹ ਚ ਆਟਾ ਬੇਸ ਵੀ ਪੀਜ਼ਾ ਅਗਰ ਤੁਸੀਂ ਲੈਂਦੇ ਹੋ ਉਹ ਵੀ ਬਾਈ 1 ਗੈਟ 1 ਫ੍ਰੀ ਆ ਸੋ ਵੀਰਸ ਤੁਸੀਂ ਨੋਟ ਕਰ ਲਓ ਵੈਨਸਡੇ ਨੂੰ ਅਗਰ ਤੁਸੀਂ ਇੱਕ ਪੀਜ਼ਾ ਬਾਈ ਕਰਦੇ ਹੋ ਤੁਹਾਨੂੰ ਇੱਕ ਪੀਜ਼ਾ ਫ੍ਰੀ ਮਿਲ ਗਿਆ ਸੋ ਵੈਨਸਡੇ ਮੇਰੇ ਖਿਆਲ ਨਾਲ ਪੰਜਾਬੀ ਦੇ ਵੈਨਸਡੇ ਨੂੰ ਜ਼ਰੂਰ ਆਉਣਾ ਹਾਂ ਜੀ ਬਿਲਕੁਲ ਵੈਨਸਡੇ ਦਾ ਦਿਨ ਯਾਦ ਰੱਖ ਲਓ ਠੀਕ ਹੈ ਕੱਟ ਕਰ ਦੋ ਬਈ ਸੋ ਇੱਕ ਤੁਹਾਨੂੰ ਚੀਜ਼ ਦਿਖਾਉਣਾ ਇੱਥੇ ਤੁਹਾਡੇ ਵਰਗੇ ਜਿਹੜੇ ਮਤਲਬ ਚਾਹ ਪੀ ਕੇ ਜਾਂਦੇ ਆ ਉਹਨਾਂ ਦਾ ਪਿਆਰ ਆ ਉਹ ਸਾਫ਼ ਇੱਥੇ ਨਜ਼ਰ ਆ ਰਿਹਾ ਆ ਜਿਹੜੇ ਕਮੈਂਟਸ ਨੇ ਲੋਕ ਆਪਣੇ ਇੱਥੇ ਲਿਖ ਕੇ ਗਏ ਆ ਫੀਡਬੈਕ ਬੜੇ ਸੋਹਣੇ ਸੋਹਣੇ ਆ ਹੈਡ ਅ ਫੀਨੋਮੀਨਲ ਐਕਸਪੀਰੀਅੰਸ ਬੈਸਟ ਕਿਆ ਬਾਤ ਹੈ ਤਾਂ ਇਹ ਭਾਅ ਜੀ ਮਤਲਬ ਕਿ ਤੁਸੀਂ ਆਪ ਉਹਨਾਂ ਨੂੰ ਕਹਿੰਦੇ ਹੋ ਨਾ ਬਿਲਕੁਲ ਸਰ ਅਸੀਂ ਜਦੋਂ ਆਪਣਾ ਬਿਲ ਦੇਣ ਜਾਈਦਾ ਸੋ ਆਪਾਂ ਨਾਲ ਹੀ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਆਪਣੇ ਰਿਵਿਊਜ਼ ਨੂੰ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਹਨਾ ਠੀਕ ਹੈ ਸੋ ਕੋਈ ਅੱਛਾ ਆਇਆ ਚਾਹੇ ਕੋਈ ਕਮੀ ਪੇਸ਼ੀ ਆਪਾਂ ਸਾਰਾ ਇੱਥੇ ਪੇਸਟ ਕਰਤਾ ਹੈ ਉਹ ਸਾਨੂੰ ਇਹ ਨਹੀਂ ਕਿ ਜੇ ਕਿਸੇ ਨੇ ਕੋਈ ਕੰਪਲੇਂਟ ਕੀਤੀ ਤਾਂ ਉਹ ਨਹੀਂ ਉਹ ਵੀ ਆਪਾਂ ਨਾਲ ਹੀ ਰੱਖਦੇ ਹਾਂ ਬੜਾ ਵਧੀਆ ਫਟ ਹੈ ਕਿ ਲਾਈਕ ਤੁਸੀਂ ਇੱਕ ਵਾਲ ਕ੍ਰੀਏਟ ਕੀਤੀ ਹੈ ਤੇ ਇਦਾਂ ਦੀ ਚੀਜ਼ ਮੈਂ ਉੱਥੇ ਦੇਖੀ ਸੀ ਕਿ ਆਪਣਾ ਬਨਾਰਸ ਜੀ ਜੀ ਸਰ ਕਨਸੈਪਟ ਸੀਗਾ ਆਪਣੀ ਪਾਸਪੋਰਟ ਸੇ ਫੋਟੋਸ ਲੋਕੀ ਲਗਾ ਕੇ ਜਾ ਰਹੇ ਤਾਂ ਉਦਾਂ ਹੀ ਸਿਮਿਲਰ ਟੂ ਸਰ ਸਰ ਇੱਥੇ ਬਹੁਤ ਘੱਟ ਕਰਦੇ ਨੇ ਪਰ ਆਪਾਂ ਚਾਹੁੰਦੇ ਆ ਕਿ ਲੋਕਾਂ ਨੂੰ ਪਤਾ ਲੱਗਦਾ ਜੇ ਤੁਸੀਂ ਦੇਖੋ ਵਿਊ ਦੇਖੋ ਅੱਜ ਕੱਲ ਆਪਾਂ ਆਨਲਾਈਨ ਵੀ ਸ਼ਾਪਿੰਗ ਕਰਦੇ ਥੱਲੇ ਆਪਾਂ ਚੈੱਕ ਕਰਦੇ ਆ ਕਿ ਲੋਕਾਂ ਦੇ ਕੀ ਰਿਵਿਊ ਨੇ ਕਦੇ ਕੀ ਫਿਰ ਹੀ ਆਪਾਂ ਆਰਡਰ ਖਾਣਾ ਕਰਦੇ ਬਿਲਕੁਲ ਬੜਾ ਵਧੀਆ ਇੱਥੇ ਵੀ ਆਪਾਂ ਆਹੀ ਚੀਜ਼ ਕੀਤੀ ਆ ਠੀਕ ਹੈ ਸੋ ਗਾਇਜ਼
ਆਟਾ ਪੀਜ਼ਾ ਟਰਾਈ ਕਰਨ ਤੋਂ ਬਾਅਦ ਹੁਣ ਆਪਾਂ ਮੂਵਿੰਗ ਕਰ ਰਹੇ ਹਾਂ ਨੈਕਸਟ ਡੈਸਟੀਨੇਸ਼ਨ ਨੂੰ ਨੈਕਸਟ ਅਤੇ ਉਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਜ਼ਰੂਰ ਵਿਜ਼ਿਟ ਕਰੋ ਦ ਪਰਫੈਕਟ ਬਾਈਟ ਰਾਣੀ ਕਾ ਬਾਗ ਨੀਅਰ ਜਗਤ ਜੋਤੀ ਸਕੂਲ ਦੇ ਬਿਲਕੁਲ ਕਲੋਜ਼ ਆ ਸੋ ਤੁਸੀਂ ਵਿਜ਼ਿਟ ਕਰੋ ਪਹਿਲੀ ਵਾਰੀ ਇੱਕ ਵਾਰੀ ਦੁਬਾਰਾ ਮੈਂ ਤੁਹਾਨੂੰ ਰਿਪੀਟ ਕਰ ਦੇਣਾ ਚਾਹੁੰਦਾ ਕਿ ਪਹਿਲੀ ਵਾਰੀ ਜਿਹੜੀ ਤੁਸੀਂ ਚਾਹ ਪੀਣਾ ਤਾਂ ਬਿਲਕੁਲ ਤੁਹਾਨੂੰ ਫ੍ਰੀ ਆ ਔਨ ਦਾ ਬੇਸਿਸ ਆਫ ਸਟੋਰੀਜ਼ ਆਫ ਫੋਟੋਗ੍ਰਾਫੀ ਸਿਰਫ ਤੁਸੀਂ ਆ ਕੇ ਨਾਮ ਲੈਣਾ ਹੈ ਸਟੋਰੀਜ਼ ਆਫ ਫੋਟੋਗ੍ਰਾਫੀ ਤੁਹਾਨੂੰ ਪਹਿਲੀ ਚਾਹ ਬਿਲਕੁਲ ਫ੍ਰੀ ਆ ਟਰਾਈ ਕਰੋ ਆ ਕੇ ਟੇਸਟੀ ਲੱਗੂਗੀ ਕਰੋ ਮੈਂ ਸ਼ੋਰਟੀ ਦਿੰਦਾ ਹਾਂ ਅਤੇ ਚਲੋ ਚੱਲਦੇ ਹਾਂ ਆਪਾਂ ਸਟੋਰ ਦੇ ਓਨਰ ਕੋਲੋਂ ਅਤੇ ਕੁਛ ਉਹਨਾਂ ਕੋਲ ਇਨਫੋਰਮੇਸ਼ਨ ਦੇਖਦੇ ਹਾਂ ਕੀ ਕਹਿੰਦੇ ਲੈਟਸ ਗੋ ਬਸ ਓਕੇ ਜੀ ਅਸੀਂ ਕਹਾਂਗੇ ਇੱਕ ਵਾਰੀ ਵਿਜ਼ਿਟ ਕਰੋ ਤੁਸੀਂ ਟੇਸਟ ਕਰੋ ਚਾਹ ਦਾ ਟੇਸਟ ਸਾਡੇ ਪੀਜ਼ੇ ਦਾ ਟੇਸਟ ਕਰੋ ਆਟਾ ਬੇਸ ਜਿਹੜਾ ਅਸੀਂ ਕਿਹਾ ਆ ਵੈਡਨਸਡੇ ਨੂੰ ਬਾਏ ਵਨ ਗੈਟ ਵਨ ਸਾਡਾ ਮੀਡੀਅਮ ਲਾਰਜ ਪੀਜ਼ਾ ਫ੍ਰੀ ਹੁੰਦਾ ਆ ਔਰ ਬਾਕੀ ਟੇਸਟ ਕਰਕੇ ਤੁਹਾਨੂੰ ਪਤਾ ਚੱਲੇਗਾ ਨੈਕਸਟ ਵਿਜ਼ਿਟ ਤੁਹਾਡੇ ਤੇ ਡਿਪੈਂਡ ਆ ਠੀਕ ਆ ਤੋਂ ਫਸਟ ਅਸੀਂ ਕਹਾਂਗੇ ਕਿ ਸਾਡੇ ਕਹਿਣ ਤੇ ਇੱਕ ਵਾਰੀ ਕਹੋ ਬਾਕੀ ਮੈਨਿਊ ਦੇ ਵਿੱਚ ਤੁਹਾਨੂੰ ਇਹਦੇ ਨਾਲ ਨਾਲ ਜਿੱਦਾਂ ਸਾਡਾ ਬਰਗਰ ਸੈਂਡਵਿਚ ਪਾਸਤਾ ਸਾਈਡਸ ਪਨੀਰ ਪਾਰਸਲ ਵਗੈਰਾ ਨੇ ਉਹ ਸਾਰੀਆਂ ਐਟਮਾਂ ਸ਼ੇਕਸ ਮੌਕਟੇਲ ਵੀ ਐਡ ਨੇ ਔਰ ਤੁਸੀਂ ਇੱਕ ਵਾਰੀ ਜ਼ਰੂਰ ਆਓ ਮੈਨਿਊ ਭਰਿਆ ਪਿਆ ਪੂਰਾ ਟੇਸਟੀ ਟੇਸਟੀ ਚੀਜ਼ਾਂ ਦਾ ਸੋ ਜਲਦੀ ਤੋਂ ਜਲਦੀ ਆਓ ਤੋ ਮੈਂ ਸ਼ੋਰਟੀ ਕਰਦਾ ਹਾਂ ਕਿ ਇੱਕਦਮ ਟੇਸਟੀ ਫੂਡ ਐਂਡ ਡਰਿੰਕਸ ਤੁਹਾਨੂੰ ਇੱਥੇ ਮਿਲਣਗੀਆਂ ਸੋ ਚਲੋ ਚੱਲਦੇ ਹਾਂ ਸੀ ਯੂ ਗਾਈਜ਼ ਬਾਏ ਬਾਏ ਔਰ ਹਾਂ ਆਪਣੇ ਕਮੈਂਟਸ ਜ਼ਰੂਰ ਲੀਵ ਕਰ ਦਿਓ ਅਤੇ ਜੇ ਤੁਸੀਂ ਇੱਥੇ ਆਉਂਦੇ ਵੀ ਹੋ ਤਾਂ ਤੁਸੀਂ ਸਿਰਫ ਇੱਕ ਨੇਮ ਤੁਹਾਨੂੰ ਤੁਸੀਂ ਯਾਦ ਰੱਖਣਾ ਸਟੋਰੀਜ਼ ਆਫ ਫੋਟੋਗ੍ਰਾਫੀ ਤੁਸੀਂ ਦੱਸਣਾ ਹੈ ਤੁਹਾਨੂੰ ਅੱਛਾ ਟ੍ਰੀਟ ਕੀਤਾ ਜਾਏਗਾ ਸੋ ਮਿਲਦੇ ਹਾਂ ਨੈਕਸਟ ਵੀਡੀਓ 'ਚ ਬਾਏ ਬਾਏ ਗਾਈਜ਼